चार जने सी असी ट्राली च कोई नहीं हैगी चले जाने दलेरी आया चक्की फिरदे जिवें 100 बंदे साडे नाल होण। ट्रैक्टर ना किन्ना प्यार है किन्ना लगाव है जसमीत? ਫਾ ਜ਼ਿੰਦਗੀ ਦਾ ਸਭ ਤੋਂ ਜ਼ਿਆਦਾ ਪਿਆਰ ਟਰੈਕਟਰ ਨਾਲ ਹੀ ਹੈ ਜੀ। ਟਰੈਕਟਰ ਬਿਨਾਂ ਤੇ ਕਿਤੇ ਨਹੀਂ ਜਾਂਦੇ ਆਪਾਂ। ਮਜਬੂਰੀ ਮੈਂ ਟਰੈਕਟਰ ਦੇਣਾ ਪੜਿਆ, ਨਹੀਂ ਉਹ ਕਹਿ ਰਹੇ ਤੇ ਜ਼ਮਾਨਤ ਕਰਵਾਉਣੀ ਪੜਾਗੀ, ਬੌਂਡ ਕਰਾਂਗੇ ਟਰੈਕਟਰ ਨੂੰ। ਮੈਂ ਆਖਿਆ ਵੀ ਚਲੋ ਨਾਲ ਨਾਲ ਫਿਰ ਮੈਨੂੰ ਵੀ ਬੌਂਡ ਕਰ ਲਓ ਜੇ ਟਰੈਕਟਰ ਨੂੰ ਕਰਨਾ। ਮੈਂ ਪੈ ਟਰੈਕਟਰ ਤੇ ਬਿਨਾਂ ਤਾਂ ਮੈਂ ਜਾਣਾ ਨਹੀਂ। ਮੈਂ ਕਿਹਾ ਇੱਥੋਂ ਡੈਡੀ ਮੇਰੇ ਹੈ ਨਹੀਂ ਜੀ, 7 ਸਾਲ ਤੋਂ ਮਾਤਾ ਹੈ ਜੀ, ਉਹਨਾਂ ਨੂੰ ਦੱਸਤਾ ਸੀ। ਤੁਸੀਂ ਉੱਪਰ ਖੜੇ ਹੋਏ ਸੀਗੇ ਹੈ, ਤੁਸੀਂ ਇਹਨੂੰ ਰੋਕ ਵੀ ਰਹੇ ਸੀ ਨੀਚੇ ਬਹਿ ਜਾ ਹਨਾ? ਬਸ ਦੇਖਣ ਵਾਸਤੇ ਖੜਾ ਕਰਦੇ ਸੀ, ਫਿਰ ਇਹਨੂੰ ਮੈਂ ਕਹਿੰਦਾ ਸੀ ਵੀ ਥੱਲੇ ਆ ਜਾ ਹੁਣ। ਵੈਸੇ ਟਰੈਕਟਰ ਦੇ ਬਹਿ ਕੇ ਪਿੱਛੇ ਤਾਂ ਪਤਾ ਹੀ ਨਹੀਂ ਲੱਗਦਾ ਟਰੈਲੀ ਦੀ ਤਰਪਾਲ ਵੱਜੀ ਹੋਈ ਆ, ਫਿਰ ਉੱਤੇ ਖੜ ਕੇ ਵੇਖਦੇ ਸੀ ਵੀ ਇੱਧਰ ਕਰ ਲੈ ਭਾਈ ਇੱਧਰ ਨੂੰ ਬੱਸ ਆ ਗਈ, ਉੱਧਰ ਕਰ ਲੈ ਉੱਧਰ ਨੂੰ ਬੱਸ ਆ ਗਈ। ਭਰਾ ਸੀ ਜੇ ਇੱਦਾਂ ਭੱਜ ਜਾਂਦੇ ਤਾਂ ਚੰਗਾ ਨਹੀਂ ਲੱਗਣਾ ਸੀ, ਨਾਲ ਖੜਨਾ ਤਾਂ ਬਣਦਾ। ਇੱਕ ਵਾਰ ਤਾਂ ਲੱਗ ਵੀ ਕਰ ਰਹੀ ਸੀ ਵੀ ਇੱਦਾਂ ਤਾਂ ਨਹੀਂ, ਫਿਰ ਅਸੀਂ ਬੱਸ 'ਚ ਵੀ ਲੱਗ ਨਹੀਂ ਹੋਏ, ਫਿਰ ਉਹਨਾਂ ਨੇ ਇਹਦੇ ਸਿਰ 'ਚ ਵੀ ਬਹੁਤ ਡਾਂਗਾ ਮਾਰੀਆਂ, ਮੇਰੇ ਵੀ ਤਰ੍ਹਾਂ ਤਰ੍ਹਾਂ ਦੀ ਗਾਲਾਂ ਦਿੱਤੀਆਂ, ਪਰਨੇ ਸਾਡੇ ਖੋਲ ਤੇ ਜਾਣ ਕੇ ਸਿਰ ਤੋਂ ਪਰਨੇ ਲਾ ਕੇ ਫਿਰ ਡਾਂਗਾ ਮਾਰੀਆਂ ਸਾਡੇ ਸਿਰ 'ਚ। ਇੱਥੇ ਗੱਲ ਹੈ ਹੁਣ ਤਾਂ ਜੈ ਜਵਾਨ ਜੈ ਕਿਸਾਨ ਦਾ ਨਾਰਾ ਲਾਇਆ ਜਾਂਦਾ, ਹੈਗੇ ਤਾਂ ਭਾਰਤੀ ਹਾਂ, ਹੈਗੇ ਤਾਂ ਅਸੀਂ ਹਿੰਦੁਸਤਾਨੀ ਹਾਂ। ਹਾਂਜੀ ਹੈਗੇ ਤਾਂ ਅਸੀਂ ਹਿੰਦੁਸਤਾਨੀ ਹਾਂ ਜੀ, ਪਰ ਬਹੁਤ ਛੇਤੀ ਇਹ ਵੱਖਵਾਦੀ ਬਣਾ ਦਿੰਦੇ ਨੇ, ਬਹੁਤ ਛੇਤੀ ਇਹ ਟੈਗ ਦੇ ਦਿੰਦੇ ਨੇ। ਤਾਂ ਫੋਨ ਲੈ ਕੇ ਬੈਠੇ ਹਾਂ ਬਸ, ਹੋਰ ਕੋਈ ਕੰਮ ਨਹੀਂ ਹੈਗੀ। ਬਸ ਵੀਡੀਓ ਦੇਖੀ ਵੀ ਚੱਲ ਆਹ ਕਮੈਂਟ ਕਰਤਾ ਆਹ ਕਰਤਾ ਆਹ ਕਰਤਾ, ਆਪਣੇ ਸਵਾਦ ਵਾਸਤੇ ਕਰ ਦਿੰਦੇ ਹਾਂ ਜੀ, ਫਿਰ ਬਾਅਦ 'ਚ ਕਹਿੰਦੇ ਆ ਸਾਡੇ ਤੋਂ ਗਲਤੀ ਹੋ ਗਈ, ਉਹ ਹੋ ਗਿਆ ਸੋ ਹੋ ਗਿਆ ਜੀ। ਅੱਛਾ ਇਹ ਬਾਈ ਵੀ ਨਾਲ ਸੀਗਾ, ਇਹ ਤੁਸੀਂ ਤੁਸੀਂ ਉੱਪਰ ਖੜੇ ਹੋਏ ਸੀਗੇ ਹੈ, ਤੁਸੀਂ ਇਹਨੂੰ ਰੋਕ ਵੀ ਰਹੇ ਸੀ ਨੀਚੇ ਬਹਿ ਜਾ ਹਨਾ? ਬਸ ਦੇਖਣ ਵਾਸਤੇ ਖੜਾ ਕਰਦੇ ਸੀ, ਫਿਰ ਇਹਨੂੰ ਮੈਂ ਕਹਿੰਦਾ ਸੀ ਵੀ ਥੱਲੇ ਆ ਜਾ ਹੁਣ। ਅੱਛਾ ਕਿਉਂ ਬਸ ਇੱਧਰੋਂ ਅੱਗੇ ਆ ਜਾਂਦੀ ਸੀ ਜਾਂ ਇੱਧਰੋਂ ਆ ਗਿਆ, ਜੇ ਇੱਧਰ ਆਉਂਦੀ ਫਿਰ ਅਸੀਂ ਇੱਧਰ ਕਰ ਲੈਣਾ ਟਰੈਕਟਰ, ਜੇ ਇੱਧਰ ਆਉਂਦੀ ਫਿਰ ਅਸੀਂ ਇੱਧਰ ਕਰ ਲੈਣਾ। ਤੁਸੀਂ ਉੱਤੇ ਖੜੇ ਹੋ ਕੇ ਬੱਸ ਵੇਖਦੇ ਸੀਗੇ ਕਿ ਵੇਖਦੇ ਸੀ? ਹਾਂਜੀ ਕਦੇ ਕਦੇ ਦੂਜੀ ਸਾਈਡ ਤੇ ਕਰ ਲੈਂਦੇ ਸੀ। ਵੈਸੇ ਟਰੈਕਟਰ ਦੇ ਬਹਿ ਕੇ ਪਿੱਛੇ ਤਾਂ ਪਤਾ ਹੀ ਨਹੀਂ ਲੱਗਦਾ ਟਰੈਲੀ ਦੀ ਤਰਪਾਲ ਵੱਜੀ ਹੋਈ ਆ, ਫਿਰ ਉੱਤੇ ਖੜ ਕੇ ਵੇਖਦੇ ਸੀ ਵੀ ਇੱਧਰ ਕਰ ਲੈ ਭਾਈ ਇੱਧਰ ਨੂੰ ਬੱਸ ਆ ਗਈ, ਉੱਧਰ ਕਰ ਲੈ ਉੱਧਰ ਨੂੰ ਬੱਸ ਆ ਗਈ, ਇਸ ਕਰਕੇ ਖੜਦਾ ਸੀ ਉੱਤੇ। ਇੰਨੀ ਸਪੀਡ ਸੀ, ਤੁਹਾਨੂੰ ਵੀ ਡਰ ਨਹੀਂ ਲੱਗਿਆ ਇੰਨੀ ਸਪੀਡ ਦੇ ਨਾਲ ਟਰੈਕਟਰ ਜਾ ਰਿਹਾ? ਨਹੀਂ ਡਰ ਡੂਰ ਤਾਂ ਸਾਨੂੰ ਕੁਝ ਨਹੀਂ ਲੱਗਿਆ, ਬਸ ਆਹੀ ਸੀ ਦਿਲ 'ਚ ਵੀ ਹਾਂ ਉੱਥੇ ਪਹੁੰਚਣਾ ਹੈ ਚੰਡੀਗੜ੍ਹ ਪਹੁੰਚਣਾ। ਪਰ ਜਦੋਂ ਇਹ ਗ੍ਰਿਫਤਾਰ ਹੋ ਗਏ ਤਾਂ ਫਿਰ ਇੱਕ ਸੀ ਮਨ ਦੇ ਵਿੱਚ ਕਿ ਜਲਦ ਤੋਂ ਜਲਦ ਇਹਨਾਂ ਬਾਰੇ ਕੋਈ ਖਬਰ ਪਤਾ ਚੱਲੇ ਕਿੱਥੇ ਲੈ ਕੇ ਜਾ ਰਹੇ ਨੇ? ਜਦੋਂ ਪੁਲਿਸ ਵਾਲੇ ਆਏ ਆ, ਜਿਹੜੀ ਅੰਬਾਲੇ ਤੋਂ ਸਾਡੇ ਨਾਲ ਪੁਲਿਸ ਚੱਲੀ ਸੀ ਪਿੱਛੇ ਬੱਸ ਲਾਈ ਸੀ ਜਿਨ੍ਹਾਂ ਨੇ ਆਪਣਾ ਗੱਡੀਆਂ ਲੱਗੀਆਂ ਸੀ, ਅਤੇ ਰੋਕੇ ਤਾਂ ਅਸੀਂ ਉੱਥੇ ਸੀ ਚੰਡੀਗੜ੍ਹ ਰੋਡ 'ਤੇ, ਪਰ ਜਿਹੜੀ ਇੱਥੋਂ ਪੁਲਿਸ ਗਈ ਸੀ ਉਹਨਾਂ ਨੇ ਸਾਨੂੰ ਡਾਂਗਾ ਮਾਰੀਆਂ, ਇਹਦੇ ਸਿਰ 'ਚ ਸੋਟੀ ਤੋੜੀ ਆ, ਲੱਤਾਂ ਵੀ ਮਾਰੀਆਂ, ਇਹਦੇ ਗਰਦਨ 'ਤੇ ਮਾਰੀ, ਪਿੱਛੇ ਬੱਸ ਚੜ੍ਹਦਾ ਖੋਦਾ ਮਾਰੀਆਂ, ਥੱਲੇ ਗਿਆ ਕੇ ਇਹਦੀ ਗਰਦਨ 'ਤੇ ਪੈਰ ਰੱਖਿਆ, ਛਾਤੀ 'ਤੇ ਪੈਰ ਰੱਖਿਆ। ਫਿਰ ਮੈਂ ਇੱਕ ਵਾਰ ਤਾਂ ਨੱਠ ਗਿਆ ਸੀ, ਫਿਰ ਦੂਰ ਖੜ ਕੇ ਇਹਨਾਂ ਨੂੰ ਵੇਖਿਆ ਵੀ ਇੰਨਾ ਕੁਛ ਹੋ ਰਿਹਾ, ਫਿਰ ਮੈਂ ਮੁੜ ਕੇ ਆਇਆ। ਤੁਸੀਂ ਵੀ ਤੁਹਾਨੂੰ ਵੀ ਫਿਰ ਨਾਲ ਅਰੈਸਟ ਕਰ ਲਿਆ? ਹਾਂ ਨਾਲ ਅਰੈਸਟ ਕਰ ਲਿਆ ਸੀ, ਫਿਰ ਬੱਸ 'ਚ ਬਿਠਾ ਕੇ ਕੁਝ ਕਈ ਨਾਲ ਵੀ ਕੁੱਟਮਾਰ ਕੀਤੀ, ਬਹੁਤ ਦੱਬ ਕੇ ਮਾਰੇ ਉਹਨਾਂ ਨੇ ਵੀ ਬਗ ਜੋ ਕਹਾਂ ਤੇ ਆਏ ਕਿਸ ਤਰ੍ਹਾਂ, ਬਹੁਤ ਬੜਾ ਕੁਝ ਪੁੱਛਿਆ ਉਹਨਾਂ ਨੇ, ਫਿਰ ਕੁੱਟਮਾਰ ਕੀਤੀ, ਸਾਡੇ ਥੱਪੜ ਥੁੱਪੜ ਵੀ ਲਾਏ ਆ ਉਹਨਾਂ ਨੇ, ਬੜਾ ਕੁਝ ਕਹਿੰਦੇ ਰਹੇ ਸਾਰੇ ਰਸਤਾ, ਗਾਲਾਂ ਕੱਢਦੇ ਗਏ ਸਾਨੂੰ ਅੰਬਾਲੇ ਤੋਂ ਹੀ। ਚਲੋ ਲੈ ਕੇ ਮਾਇਆ ਭੈਣਾਂ ਦੀ ਗਾਲਾਂ ਕੱਢਣ ਦਾ ਕੀ ਮਤਲਬ, ਜੇ ਅਸੀਂ ਕੱਢਦੇ ਹਾਂ ਅਸੀਂ ਉਗਰਵਾਦੀ ਹੋ ਜਾਂਦੇ ਹਾਂ, ਖਾਲਿਸਤਾਨੀ ਹੋ ਜਾਂਦੇ ਹਾਂ, ਦੇਸ਼ਦਰੋਹੀ ਹੋ ਜਾਂਦੇ, ਫੁਕਰੇ ਹੋ ਜਾਂਦੇ ਆ। ਹੁਣ ਜੇ ਪੁਲਿਸ ਵਾਲੇ ਕੱਢਦੇ ਹਾਂ ਉਹ ਕੁਛ ਨਹੀਂ ਹੈਗੇ, ਉਹ ਵਧੀਆ ਬੰਦੇ ਆ ਨਾ, ਆਪਾਂ ਠੀਕ ਹੈ ਮਾਇਆ ਭੈਣਾਂ ਦੀ ਗਾਲਾਂ ਕੱਢਦੇ ਹਾਂ। ਤੁਹਾਡਾ ਕੀ ਨਾਮ ਹੈ? ਮਨੀ, ਅਮਨਜੀਤ ਸਿੰਘ। ਹਾਂਜੀ ਅਮਨ, ਤੁਸੀਂ ਵੀ ਨਾਲ ਪੂਰੇ ਡਟੇ ਰਹੇ, ਨਾਲ ਬਾਈ ਦੇ ਬੈਠੇ ਰਹੇ? ਹਾਂਜੀ ਭਰਾ ਸੀ, ਜੇ ਇੱਦਾਂ ਭੱਜ ਜਾਂਦੇ ਤਾਂ ਚੰਗਾ ਨਹੀਂ ਲੱਗਣਾ ਸੀ, ਨਾਲ ਖੜਨਾ ਤਾਂ ਬਣਦਾ। ਹਾਂਜੀ ਤਾਂ ਸਕੇ ਬ੍ਰਦਰ ਆ ਤੁਹਾਡਾ ਇਹ? ਨਹੀਂ ਜੀ, ਉਂਝ ਦੋਸਤ ਆ ਬਸ ਪੱਕੇ। ਹਾਂਜੀ ਯਾਰੀ ਵੀ ਫਿਰ ਇਹੀ ਹੈ, ਜਿੱਥੇ ਯਾਰੀ ਲਾਈਏ ਤੇ ਫਿਰ ਕਹਿੰਦੇ ਸਰ ਥੋੜੀ ਹੈ ਯਾਰੀ ਆ ਤੇ ਯਾਰੀ ਆ, ਫਿਰ ਛੋਲਿਆਂ ਦਾ ਵੜ ਥੋੜੀ ਹੈ, ਇਕੱਠੇ ਰਹਿਣਾ ਸੀ ਜੋ ਮਰਜ਼ੀ ਹੋ ਜੇ। ਅਸੀਂ ਦੋਏ ਉੱਥੇ ਸਾਨੂੰ ਬੱਸ 'ਚ ਲਿਜਾ ਕੇ ਦੋਵੇਂ ਨੂੰ ਬਹੁਤ ਕੁੱਟਿਆ, ਇੱਕ ਵਾਰ ਤਾਂ ਅਲੱਗ ਵੀ ਕਰ ਰਹੀ ਸੀ ਵੀ ਇੱਦਾਂ ਤਾਂ ਨਹੀਂ, ਫਿਰ ਅਸੀਂ ਬੱਸ 'ਚ ਵੀ ਅਲੱਗ ਨਹੀਂ ਹੋਏ, ਫਿਰ ਉਹਨਾਂ ਨੇ ਇਹਦੇ ਸਿਰ 'ਚ ਵੀ ਬਹੁਤ ਡਾਂਗਾਂ ਮਾਰੀਆਂ, ਮੇਰੇ ਵੀ ਤਰ੍ਹਾਂ ਤਰ੍ਹਾਂ ਦੀ ਗਾਲਾਂ ਦਿੱਤੀਆਂ, ਪਰਨੇ ਸਾਡੇ ਖੋਲ ਤੇ ਜਾਣ ਕੇ ਸਿਰ ਤੋਂ ਪਰਨੇ ਲਾ ਕੇ ਫਿਰ ਡਾਂਗਾਂ ਮਾਰੀਆਂ ਸਾਡੇ ਸਿਰ 'ਚ। ਹਾਂਜੀ ਫਿਰ ਅਸੀਂ ਕਿਹਾ ਵੀ ਪੈਰਾਂ 'ਚੋਂ ਤਾਂ ਪਰਨਾ ਰੋਲੋ, ਅਸੀਂ ਇਹਨੂੰ ਚੁੱਕ ਲੈਂਦੇ ਹਾਂ, ਉੱਤੋਂ ਗਾਲਾਂ ਦੀ ਗਏ ਅਤੇ ਲੱਤਾਂ ਮਾਰੀ ਗਏ, ਬਹੁਤ ਬੁਰਾ ਕੀਤਾ ਸਾਡੇ ਨਾਲ ਉੱਥੇ। ਤੁਹਾਡੇ ਵੀ ਕਾਫੀ ਸੱਟਾਂ ਕਹਿੰਦੇ ਦੱਸ ਰਹੇ ਨੇ ਸਿਰ ਤੇ ਗਰਦਨ ਦੇ ਉੱਤੇ ਮਾਰੀਆਂ ਨੇ? ਹਾਂਜੀ ਸੋ ਲਾਠੀ ਗੱਦੇ ਜੋ ਉਹਨੂੰ ਪਤਾ ਚੱਲਿਆ ਜੀ, ਕਾਫੀ ਅਫਸਰ ਆਏ ਜੀ, ਜੋਨ ਜੋਨ ਸਨ ਇਸ 'ਚ ਜਾਏ ਕਰਾਂ ਤਾਂ ਸਾਰੇ ਬਾਰੀ ਬਰਸ ਮਾਰੇ ਕਰਾਂ ਤੇ ਜਾਗਾ,
कुछ दो अफसर थे जी वहाँ बहुत अच्छे थे, उन्होंने मेरी सेफ्टी करी जी, उन्होंने बचाए वो मैं साइड में ले गए बस में, उन्होंने मेरी सेफ्टी करी जी, उन्हें और मारा लगन नहीं दिए जी, उन्होंने बचा दिए वाकई हम, बाकी अफसर तो ना बहुत मारे जी। जसमीत जिहड़े अज देशों विदेशों के लोग क्योंकि तुहाडी वीडियो लगा के नीचे गाने जिहड़े कुछ सिक्खी दे नाल जुड़े हुए ने या कुछ मोटिवेशनल गाने ने वो ला के इस वेले तुहाडियां वीडियोज़ नूं ओह अपने अपने सोशल मीडिया हैंडल ते पा रहे ने, उन्हां वीरां नूं की कहना चाहूंगा? उन्हां वीरां दा दिल तो गहरे नाल धन्नवाद है जी, जिन्हां ने साडी वीडियो इन्नी शेयर करती जी, सपोर्ट करते हैं, बड्डियां दा आशीर्वाद है जी साडे नाल, ਇਹੋ ਜਿਹੇ ਵੀਰਾਂ ਦਾ ਸਾਥ ਹੈ ਜੀ, ਬਸ ਹੋਰ ਕਿਹੜਾ ਹੋਰ ਕੀ ਚਾਹੀਦਾ ਸਾਨੂੰ ਜੀ, ਆਹੀ ਇੰਨਾ ਹੀ ਚਾਹੀਦਾ ਬਸ। ਘਰੇ ਮੰਮੀ ਡੈਡੀ ਨਾਲ ਗੱਲ ਹੋਈ, ਦੱਸਤਾ ਉਹਨਾਂ ਨੂੰ ਠੀਕ ਹੈ, ਉਹ ਟੈਨਸ਼ਨ ਲੈਂਦੇ ਹੋਣ? ਡੈਡੀ ਮੇਰੇ ਹੈ ਨਹੀਂ ਜੀ 7 ਸਾਲ ਤੋਂ, ਮਾਤਾ ਹੈ ਜੀ, ਉਹਨਾਂ ਨੂੰ ਦੱਸਤਾ ਸੀ। ਅੱਛਾ, ਪਰਿਵਾਰ ਦੇ ਵਿੱਚ ਇਕੱਲੇ ਤੁਸੀਂ ਹੋ? ਮੰਮਾ ਆ, ਮੇਰਾ ਬ੍ਰਦਰ ਹੈ ਵੱਡਾ ਅਤੇ ਸਿਸਟਰ ਹੈ ਇੱਕ ਛੋਟੀ, ਇੱਕ ਮੈਂ ਹਾਂ ਬਸ। ਜ਼ਿੰਮੇਵਾਰੀਆਂ ਵੀ ਕਰਦੀਆਂ ਤੁਹਾਡੇ ਉੱਤੇ? ਹਾਂਜੀ, नहीं मैं ज़्यादा तो किसान अंदोलन से रहा है जी, देखो बड़ा भरा है मेरा, वो ही निभा जिम्मेवारियां तो जी, मैं ज़्यादा रहा जी किसान अंदोलन च। हाँ जी, चेतना किमें यह अंदोलन आए पास किमें इधरले पास किमें जुड़े किमें तुसी, मतलब इन्ना टाइम तो किमें जुड़े? अमरजीत सिंह मोड़ी जेडे प्रधान ने जी वो चाचा जी लगते ने, तो शुरू तो उन्होंने ही हाँ, शुरू तो उन्होंने ही रेंदे हाँ, ते हुण तक भी दिल्ली तो एक साल जदों दिल्ली धरना लाया सी वो तो एक साल पहले तीन सॉरी दो साल पहले पिछे पहला असी शुरू लग गए सी पिंडां च जाण गड्डी लेके, तां उदों तो असी नाल हाँ, 2019 च काले कानून आए सी उदों तो असी नाल हाँ, ते हुण तक भी नाल हाँ, ते अगे भी नाल रहांगे सारी जिंदगी। संघर्ष इदां ही चलदा रहूगा? हाँ जी, इदां ही चल, जे सरकार हटी नहीं तां फिर इदां ही चलाना पैणा आ, कोई जिम्मेदार नहीं रहा जी खेती करने लायक, मजदूर मजदूरी करने लायक नहीं रहा जी, कोई यहाँ बिजनेस नहीं कर सकता, जो कोई बिजनेस कर लिया उसनु मार दिया जहा जी, यहाँ चार पैसे कमा ले या बंदा, लोग अमरीका कनेडा दौड़ रहे हैं इसी वजह वास्ते दौड़ रहे हैं भी यहाँ कोई फ्यूचर नहीं है हमारा, तो बाहर जाकर ही फायदा, यहाँ जो चार बंदा पैसे कमा भी लेगा तो उसका मर्डर कराया जहा, यो आपनु अच्छी तरह पता जी, आप मेरे ज़्यादा आप समझदार हैं जी। ट्रैक्टर मैं देख रहा भी क्रैक आ गए बॉडी सारी, ये ट्रैक्टर भी भन्या गया भाई? हाँ जी, बैरीगेट इतने बलाना टप के बैरीगेट सी एक, तो वह टायर ते फस गया सी बैरीगेट, तो असी 3 किलोमीटर बैरीगेट नाल ही ले गए लेके, तो जो दे टायर टुटे बैरीगेट के फिर असी टायर तो बैरीगेट कढ़िया, तो असी लेट हो गए, नहीं असी नवदीप दे नाल होना सी, नवदीप की ट्राली मुड़ गई पिंड च, तो असी लंघ गए सीधा चंडीगढ़ रोड च, सानू पता नहीं लग्या, फोन आया उन्हों का जदों असी चंडीगढ़ रोड के जमे लागे पहुँच गए, उदो बैक भी नहीं मुड़ सकते सी, बस फिर बैक मुड़न का दिमाग च खा ख्याल आया ही नहीं भी, मैं चल सीधा ही चलते हूँ देखी जाऊगी की होगा, चार जने से असी ट्राली च कोई नहीं है कि चले जाते दलेरी आया चक्की फिरते जिमें 100 बंदे साढ़े नाल हो, फिर ट्राली भरन नूं तैयार हैगी है, फिर उसी तरीके का इतने माहौल नजर आ रहा, नारे जिहड़े ने किसान मजदूर एकता दी जिंदाबाद लगते हुए नजर आ रहे। हाँ जी, ट्राली फिर भर के जिदे साढ़े आगू जो कहणगे उवें चलांगे जी, जे वह कहणगे इत्थे खड़ जाओ असीं इत्थे खड़े हां, जे कहणगे अगे ला लो असीं अगे चले जावांगे, जे कहणगे उधर चले जाओ असीं उधर चले जावांगे, पर असीं अपनी मर्जी नाल कुछ नहीं करना, तो असीं तां अज भी जिहड़े आए सी मैं अपनी मर्जी नाल तां असीं कुछ नहीं कर लांगे, जो नवदीप वीर कहण गया ਉਹੀ ਕਰਾਂਗੇ। ਨਵਦੀਪ ਨੇ ਆਖਿਆ ਵੀ ਚੱਲ ਚੱਲੀਏ, ਮੈਂ ਕਿਹਾ ਚਲੋ ਚੱਲੀਏ, ਤਾਂ ਸਾਡੇ 2 ਟਰੈਕਟਰ ਲੰਘ ਗਏ, ਬਾਕੀ ਸਾਰੇ ਪਿੱਛੇ ਰੁਕ ਗਏ, ਬਾਕੀ ਬਜ਼ੁਰਗ ਸੀ ਜਿਹੜੇ ਉਹਨਾਂ ਨੂੰ ਕੋਲੋਂ ਇੰਨੀ ਦਲੇਰੀ ਪਈ ਨਹੀਂ, ਫਿਰ ਅਸੀਂ ਤਾਂ ਨੌਜਵਾਨ ਸੀ ਨਵਾਂ ਖੂਨ ਹੈ, ਅਤੇ ਫਿਰ ਲੰਘ ਗਏ ਅੱਗੇ। ਠੀਕ ਹੈ ਜਸਮੀਤ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਧੰਨਵਾਦ ਬਾਈ। ਤਾਂ ਉਹਨਾਂ ਨੇ ਮੈਂ ਸਵੇਰ ਜਦੋਂ ਪੁਲਿਸ ਸਟੇਸ਼ਨ ਗਏ ਦਵਾਈ ਮੰਗਦਾ ਸੀ ਵੀ ਮੈਨੂੰ ਪੇਨ ਹੁੰਦੀ ਹੈ ਬਹੁਤ ਜ਼ਿਆਦਾ, ਤੁਸੀਂ ਚੈੱਕ ਕਰਾ ਲਿਆ? ਵੈਸੇ ਤੁਸੀਂ ਚੈੱਕ ਕਰਾਇਆ? ਹੁਣ ਡਾਕਟਰ ਨੂੰ ਕਰਾਇਆ? ਚੈੱਕ ਵੀ ਨਹੀਂ ਹੋਇਆ, ਕੋਈ ਡਾਕਟਰ ਨਹੀਂ ਆਇਆ ਉੱਥੇ, ਕਿਸੇ ਨੇ ਦਵਾਈ ਨਹੀਂ ਦਿੱਤੀ, ਇੱਕ ਪੇਨ ਕੇ ਲਿਆ ਸੀ ਕਿਸੇ ਜ਼ਿਮੀਦਾਰ ਭਾਈ ਕੋਲ, ਉਹਨੇ ਦਿੱਤਾ ਆ, ਮੈਂ ਸਵੇਰ ਦਾ ਮਿੰਟਾਂ ਕਰਦਾ ਸੀ ਵੀ ਮੈਨੂੰ ਦਵਾਈ ਦੇ ਦਿਓ, ਮੇਰੇ ਬਹੁਤ ਪੇਨ ਹੁੰਦੀ ਆ, ਸਿਰ 'ਚ ਵੀ, ਸਿਰ 'ਚ ਤਾਂ ਹਲੇ ਵੀ ਹੁੰਦੀ ਆ, ਅਤੇ ਗਰਦਨ 'ਚ ਵੀ ਹੁੰਦੀ ਆ, ਅਤੇ ਪਿੱਛੇ ਢੂਹੀ 'ਚ ਹੁੰਦੀ ਹੈ। ਮਾਰਿਆ ਵੀ ਇੱਥੇ ਹੀ ਹੈ? ਮਾਰਿਆ ਵੀ ਬੱਸ 'ਚ ਬਹੁਤ ਕਟਾਈ ਕੀਤੀ ਹੈ, 35 ਜਣਿਆਂ ਨੇ ਕਟਾਈ ਕੀਤੀ ਆ ਜੀ ਲਗਾਤਾਰ, ਕੋਈ ਲੱਤ ਪ੍ਰਾਈਵੇਟ ਥਾਂ 'ਤੇ ਵੀ ਡੰਡੇ ਮਾਰੇ ਆ ਜੀ ਉਹਨਾਂ ਨੇ। ਹਾਂਜੀ,
ਤੇ ਮੈਂ ਐਡੀਸ਼ਨ ਉਹਨਾਂ ਨੇ ਹੁਣ ਦਿੱਤੀ ਆ ਜਦੋਂ ਜਾਣ ਦਾ ਟਾਈਮ ਹੈਗਾ। ਮੈਂ ਕਿਹਾ ਹੁਣ ਅਸੀਂ ਕੀ ਕਰਨਾ ਇਹਦਾ, ਮੈਂ ਕਿਹਾ ਅਸੀਂ ਹੁਣ ਬਾਹਰ ਲੈ ਲਾਂਗੇ ਆਪਣੇ ਪੈਸਿਆਂ ਨਾਲ ਜਾ ਕੇ। ਮੈਂ ਕਿਹਾ ਆਪਣੀ ਆਪਣੇ ਕੋਲ ਰੱਖੋ। ਜਸਮੀ ਤੁਸੀਂ ਜ਼ਰੂਰ ਮੈਂ ਕਹੂੰਗਾ ਕਿ ਡਾਕਟਰ ਨੂੰ ਵੀ ਦਿਖਾ ਲਓ ਇੱਕ ਵਾਰੀ, ਚੈੱਕਅਪ ਵੀ ਕਰਾ ਲਓ। ਬਸ ਸਵੇਰੇ ਡਾਕਟਰ ਕੋਲ ਹੀ ਚੱਲਾਂਗੇ ਜੀ, ਪਹਿਲਾਂ ਚੈੱਕ ਵੀ ਕਰਾਵਾਂਗੇ। ਵੀ ਕਰਾ ਲਓ ਸਿਰ 'ਚ ਜੇ ਗਰਦਨ 'ਚ ਤੇ ਢੂਈ 'ਚ ਬਹੁਤ ਪੇਨ ਹੁੰਦੀ ਹੈ। ਤਾਂ ਮੈਂ ਡਾਂਗਾ ਮਾਰ, ਡਾਂਗਾ ਵੀ ਟੁੱਟ ਗਈਆਂ ਤੋਂ? ਦੋ ਡਾਂਗਾ ਤੋੜੀਆਂ ਜੀ ਸਿਰ 'ਚ ਮਾਰ ਕੇ ਉਹਨਾਂ ਨੇ ਮੇਰੇ। ਹਾਂਜੀ ਮਾਰੀਆਂ ਵੀ ਇੱਕ ਸਿਰ 'ਚ ਹੀ ਨੇ? ਮਾਰੀਆਂ ਵੀ ਆਹ ਥਾਂ ਤੇ ਮਾਰੀਆਂ ਜੀ ਸਿਰ 'ਤੇ। ਗਰਦਨ ਆਹ ਹੁੰਦੀ ਨਹੀਂ, ਯਾਨੀ ਕਿ ਇੱਥੇ ਤੱਕ ਹੁੰਦੀ ਆ, ਇੱਥੇ ਨਹੀਂ ਹੁੰਦੀ, ਦੁਖਦੀ ਪਈ ਆ ਮੁੜਦੇ ਹੁਣ। ਤੇ ਜਦੋਂ ਐਂ ਪਿੱਛੇ ਬਹਿਣਾ ਹੈ ਤਾਂ ਦੁਖਦੀ ਆ, ਪਿੱਛੇ ਢੂਈ ਦੁਖਦੀ ਆ, ਸਾਰੀ ਚੀਜ਼ ਦੁਖਦੀ ਆ, ਯਾਨੀ ਕਿ ਇੱਥੋਂ ਲੈ ਕੇ ਇੱਥੇ ਤੱਕ ਸਾਰਾ ਦੁਖਦਾ ਆ।